हेलो दोस्तों, अस्सलामु अलैकुम दोस्तों। लेट नाइट चक्कर लगन लगा शहर ताई, ते भाई फरक जवेद साहब आ रहे ने खानपुरों, नाल उन्हां दे कुछ मेहमान ने। पहले मैं गड्डी गुड्डी खड़ लवां, रोड ते चढ़ जावां, फिर तेरे नाल मोटर च बह के कर दां गल्लां। पहले इहनू पिछे हटाउणा पैगा, वेखो तेल शेल थले रुड़िया। सर्विस मैं आप ही कीती सी, देखो कैसी सर्विस करदा मैं, साफ सुथरी ऐं बेहतरीन तरीके नाल। दिखाओ जरा कोई ऐ पानी मार के धो के, सिर्फ पालिश नहीं सी इस गरीब से मारी, टाइम नहीं सी मिलिया, तबीयत नहीं मेरी सही सी। किसी को ब्लॉग भी लेट हो रहे हैं दो तीन दिन। अच्छा जी, सीन है जी, भाई फरक साहब आ रहे हैं खानपुरों रिंजार खान तो। भाई फरक जवेद साहब ने जाना है, उन्होंने नाल उन्होंने दोस्त ने, उन्होंने जाना है जी लाहौर, ट्रैक्टर लेना है 4x4। भाई कहते अभी रात थोड़े को स्टे करा, तो सुबह जोड़ा इतों आप लाहौर वास्ते निकला। तो मेरी कोई तबीयत एड्डी वधिया नहीं सी, मैं जाना तो नहीं चाहता सी, लेकिन अगर वो भाई पहले दसदा तो शायद मैं भाई ने यह ना कह भी खरे सिंधु पता नहीं उंजी लोके आ। चलो हूँ मेहमाना समेत इतने भाई आ जाए, उस तो बाद फिर सवेरे इंशाल्लाह वेखा, अगर कोई जान की पोजिशन मेरी बनी तो मैं जावगा, वरना मैं नवी नहीं जावगा। भाई कहते भी अपने आप सेल कर लो, मेरा एडा इरादा नहीं बनया सेल कर, ना कोई फिलहाल प्रोग्राम आ। तो आप हाले पिछले दिन तो लिया है, 100 घंटा हाले चलिया सिर्फ। इस अलावा यह भी भाई ने पहुँचना लेट नाइट, टाइम तकरीबन हूँ होने वाला आ 10:08, तो 11:12, 1 बजे भाई पहुँचन गए। 1 बजे वो पहुँचते आ, तो मगरों खाने का तो टाइम कोई नहीं रह जाना, तो शड्यूल सारा आउट हो जाना। सो मैं फिर यही समझा भी अपना खाना जोड़ा है वो इतों ले जाने और जाके रख दें, जिसल पहुँचे फिर अल्लाह के हवाले, फिर जैसे तैसे वो पहले प्रोग्राम से भी चलो जल्दी आने के उसलिए मैं शहर आ जाऊँगा, तो मैं खाना खवा के नाल ले जाऊँगा। हूँ भाई पहले शहर आया, नाल मेरे हसीब साहब असा बैठे हैं, वेख लो भी 10 बजे तो हमने होटल वेला है, पर घुमाओ जी जरा। हाँ छोटा शहर है ना जी, ये छेती बंद हो जाता है, तो बाकी सारा कुछ सानू मिल गया है जो चाहिए सी। सानू गार्लिक नान नहीं मिले, वो अभी लेने किसी होर होटल तो लेने जा। खाना साडा हो गया बाबा जी, बैग चलिए जी। बहुत शुक्रिया भाई, बहुत शुक्रिया। सी हूँ अपने गार्लिक नान रह गए, हाँ नाश्ते का समान रह गया, हाँ वो 3 पैक जो पकड़ लेने। इनू भाई फिर अगे रख लें, है ना पिछे दौड़िया ना फिर ने कितने। चलो देख लो मुनासिब जी जगह देख के कितने रख लो, जिथे सही नहीं फ्रंट सीट ते तुसी जिथे बहना उथे देखो ना, पिछे रख दो फिर पिछे ठीक रहे, पिछली सीट ते रख दो। हाँ जी इत मार ली ATM भोरा के, आवाज बंद करके जाते हुए। अगला चक्कर है जी बैकरी दे, हमदर्द बैकरी, बहुत दिनों बाद चक्कर लगना चाहिए। ये 3 पैक ले रहे नसीब साहब ने, जहाँ कोक फड़िया, एक स्प्राइट फड़िया, एक पैप्सी फड़िया, एक वो स्ट्रॉबेरी जी वाला आया, कहता वो ले लीजिए। मैं क्या रहन दे, इन्ने मिठा मिठा अगले कल बंदे घट खाते, शुगर फ्री ले लो जी। तो दूर तो गर्मा गर्म रोटियां लवाई जा रही, जिड़िया कि उदों तक गर्म नहीं रहनियाँ। लो जी रोटी साड़ी लग गई है, तो गार्लिक नान साड़ा लग रहा है, वो भी इंतजार बैठे हैं, उम्मीद है भी 2 घंटे लग जाएगा फिर निकलांगे वापस। फिर बाबा जी बैकरी ने इतों लेने ने मैं अड्डे, वो पिछली बैकरी जो आप लेना भूल गए। वाह वाह खान साहब, आगू सानू खान साहब मिल गए ने जनाब रोड के उत्ते, ये जनाब बहुत अच्छा हो गया। हाँ बिल्कुल, हाँ जी
ਖਾਨ ਸਾਹਿਬ ਦੀ ਗ੍ਰੇਟ ਕੀ ਹਾਲ ਹੈ ਠੀਕ ਹੈ ਸਰ ਯਾਰ ਨਹੀਂ ਆਪਣਾ ਮੈਂ ਲਓ ਜੀ ਬਾਬਰ ਭਾਈ ਕੋ 2 ਮਿੰਟ ਖੜੋ ਕੇ ਤੇ ਅਸੀਂ ਫਿਰ ਨਿਕਲ ਆਏ ਸੀਗੇ ਤੇ ਭਾਈ ਹਸੀਬ ਨੂੰ ਮੈਂ ਕਾਲ ਛੱਡ ਦਿੱਤਾ ਆ ਤੇ ਮੈਂ ਹੁਣ ਆਪਦੇ ਘਰੇ ਪਹੁੰਚਦਾ ਹਾਂ ਜਿਸ ਵੇਲੇ ਪ੍ਰਾਹੁਣੇ ਆਉਣਗੇ ਤੇ ਇੱਦਾਂ ਹੀ ਗੱਡੀ ਮੇਰਾ ਖਿਆਲ ਆ ਵੀ ਬਾਹਰ ਹੀ ਖੜੀ ਕਰ ਦੇਵਾਂ ਅਤੇ ਇੱਦਾਂ ਹੀ ਜਾ ਕੇ ਉਹਨਾਂ ਨੂੰ ਲਈ ਜਾਊਂਗਾ ਨਿਜ਼ਾਮ ਚਲਾ ਦਾਂਗਾ ਟਾਈਮ ਤਕਰੀਬਨ 12 ਵਜੇ ਦਾ ਟਿਕਟੋਕ ਫੂਕੀ ਹੈ ਤਕਰੀਬਨ 1 ਦਾ ਟਾਈਮ ਹੋ ਗਿਆ ਮੈਂ ਕਿਹਾ ਵੀ ਹਰ ਪਾਸੇ ਚੜੀਆਂ ਪਈਆਂ ਮੱਖੀਆਂ ਇਹ ਭਾਈ ਹੁਣ ਜਿਹੜੇ ਵੀ ਰੋਡ ਤੇ ਖੜੇ ਹੋਏ ਨਾ ਰਾਤ ਨੂੰ ਰਾਹ ਦੱਸਣ ਨੂੰ ਇੱਥੇ ਹੋਣਾ ਕੋਈ ਨੀਗਾ ਜਿੱਥੇ ਵੀ ਖੜੇ ਹੋਏ ਉੱਥੇ ਹੀ ਇਹਨਾਂ ਨੇ ਕਹਿਣਾ ਇੱਧਰ ਵੀ ਮੱਕੀ ਹੈ ਤੇ ਇੱਧਰ ਵੀ ਮੱਕੀ ਹੈ ਤੇ ਮੈਨੂੰ ਕੋਈ ਸੁਰ ਨਹੀਂ ਆਉਣੀ ਵੀ ਕਿੱਥੇ ਖੜੇ ਆ ਲੋਕੇਸ਼ਨ ਦਾ ਤੁਹਾਨੂੰ ਪਤਾ ਕੰਮ ਹੁੰਦਾ ਇੱਦਾਂ ਦਾ ਹੀ ਲੋਕੇਸ਼ਨਾਂ ਕਿੱਥੇ ਸਹੀ ਪਹੁੰਚਾਉਣੀਆਂ ਆਹ ਗੱਡੀ ਆਉਂਦੀ ਤਾਂ ਪਈ ਹੈ ਮੈਨੂੰ ਲੱਗਦਾ ਬੰਦਾ ਤਾਂ ਸਿਆਣਾ ਹੀ ਆ ਪਰ ਉਹ ਹੀ ਹੋਣਾ ਹੈ ਗੱਡੀ ਲੱਗ ਗਈ ਮੈਂ ਜ਼ਰਾ ਕੈਮਰਾ ਬੰਦ ਕਰਕੇ ਅਤੇ ਦੇਖਾਂ ਇਹਨਾਂ ਨੂੰ ਇੱਕ ਵਾਰੀ ਲਓ ਜੀ ਬੰਦੇ ਮੈਂ ਲੱਭ ਲਏ ਨੇ ਅਤੇ ਬੰਦੇ ਇਹੋ ਹੀ ਨੇ ਅਤੇ ਮੈਂ ਇਹਨਾਂ ਨੂੰ ਸ਼ਾਰਟਕੱਟ ਵੀ ਬੰਦਿਆਂ ਨੂੰ ਨਹੀਂ ਮਰਾਇਆ ਸ਼ਾਰਟਕੱਟ ਵਿੱਚੋਂ ਦੀ ਰਸਤਾ ਸੌਖਾ ਸੀ ਹੈ ਉੱਤੋਂ ਦੀ ਸਾਡਾ ਸੋਲੰਗ ਬਹੁਤ ਟੁੱਟਾ ਹੋਇਆ ਅਤੇ ਭਾਈ ਹੁਣਾਂ ਕੋਲ ਸਿਵਿਕ ਮੋਡਰ ਆ ਅਤੇ ਸਿਵਿਕ ਇੱਥੇ ਮੇਰੀ ਸਦੂਕੀ ਦੇ ਲਓ ਕਿਵੇਂ ਡਰਮ ਡਰਮ ਢੋਲ ਤਰ੍ਹਾਂ ਵੱਜਦੀ ਫਿਰਦੀ ਅਤੇ ਸਿਵਿਕ ਵਿਚਾਰੀ ਜਿਹੜੀ ਹੈ ਉਹਨੂੰ ਜੰਪ ਲੱਗਦੇ ਹੋਣੇ ਆ ਇੱਧਰ ਤਾਂ ਜਿਹੜਾ ਪ੍ਰਾਹੁਣਾ ਮੇਰੇ ਕੋਲ ਆਉਂਦਾ ਉਹ ਕਹਿੰਦਾ ਯਾਰ ਕਿਤੇ ਰੋਡ ਰੂਡ 'ਤੇ ਆ ਜਾ ਮੈਂ ਕਿਹਾ ਵੀ ਕੀ ਕਰੀਏ ਬਾਬਾ ਜੀ ਰੋਡ ਰੂਡ 'ਤੇ ਕਿਵੇਂ ਆਈਏ ਪਹਿਲਾ ਚੈਨਲ ਸੀ ਉਹ ਕਿੱਧਰ ਗਿਆ ਪਹਿਲਾ ਚੈਨਲ ਚਲੋ ਬਸ ਇੱਥੇ ਤੱਕ ਕਿਸੇ ਨੂੰ ਦਿੱਤਾ ਸੀਗਾ ਅੱਛਾ ਉੱਡ ਗਿਆ ਉਹ ਕਹਿੰਦਾ ਸੀ ਜੀ ਮੈਂ ਕੰਮ ਕਰਦਾ ਟ੍ਰਿਕ ਨਾਲ ਹਾਂ ਤੁਸੀਂ ਆਰਗੈਨਿਕ ਕੰਮ ਕਰੋ ਅੱਛਾ ਗੁੱਡ ਵਾਲੀ ਮਾਰਨਿੰਗ ਤੈਨੂੰ ਪਤਾ ਹੀ ਆ ਫਿਰ ਕਿ ਮੈਂ ਫਿਰ ਜੈਸਾ ਕੈਸਾ ਵੀ ਹਾਂ ਮੈਂ ਉੱਠ ਜਾਂਦਾ ਹੁੰਦਾ ਸੁਬਹਾ ਟਾਈਮ ਕਿਉਂ ਹਾਲੇ ਤਾਂ ਮੈਂ ਬਿਮਾਰ ਵੀ ਸੀਗਾ ਮਹਿਮਾਨ ਹਾਲੇ ਕੋਈ ਨਹੀਂ ਉੱਠੇ ਯਾਰ ਹੁੰਦਾ ਇਹ ਵੀ ਹਲੇ ਕਿੰਨੇ ਭਾਈ ਇਹਦੇ ਨਾਲ ਗੁਜ਼ਾਰਾ ਗੁਜ਼ਰਾ ਕਰ ਲਈਦਾ ਗਰਮ ਗੁਰਮ ਹੁੰਦੇ ਕਿਉਂਕਿ ਭਾਈ ਇਹ ਡਿੱਗ ਜਾਣ ਤੇ ਪਟਾਕਾ ਪੈ ਜਾਂਦਾ ਨਾ ਇਹਨਾਂ ਦਾ ਕੋਈ 2-3 ਨਾ ਇੱਥੇ ਇੱਦਾਂ ਦੇ ਫਿਰਦੇ ਇੱਕ ਇਹ ਫਿਰਦਾ ਇੱਕ ਹੋਰ ਫਿਰਦਾ ਯਾਰ ਫਰਕ ਮੈਂ ਕੀ ਯਾਰ ਮੈਂ ਤਿਆਰੀ ਕਰ ਲਾ ਯਾਰ ਮੈਂ ਜਿਸਮ ਦਰਦ ਕਰਨ ਲੱਗ ਜਾਂਦਾ ਸਮਝ ਸੁਰ ਕੋਈ ਨਹੀਂ ਦਿਮਾਗ ਵਾਪਸ ਤੁਹਾਨੂੰ ਇੱਥੇ ਛੱਡ ਕੇ ਜਾਵਾਂਗੇ ਤੁਹਾਨੂੰ ਇੱਥੋਂ ਲੈ ਕੇ ਜਾ ਰਹੇ ਆ ਯਾਰ ਸੋਚਣ ਸਮਝਣ ਦੀ ਮੇਰੀ ਤਾਕਤ ਖਤਮ ਹੋ ਜਾਂਦੀ ਜਲਦੀ ਆਵਾਂ ਲਓ ਜੀ ਇੱਥੇ ਖੜੇ ਖੜੇ ਹੋਵੋ ਹੈਲੋ ਜੀ ਅਸਲਾਮ ਵਾਲੇਕੁਮ ਦੋਸਤੋ ਬਾਈ ਫਰਕ ਜਵੇਦ ਆਏ ਆ ਖਾਨਪੁਰੋਂ ਨਾਲ ਉਹਨਾਂ ਦੇ ਦੋਸਤ ਆਏ ਨੇ ਮਹਿਮਾਨ ਆਏ ਹੋਏ ਆ ਅਤੇ ਪ੍ਰੋਗਰਾਮ ਆ ਜੀ ਆਪਣਾ ਜਾਣ ਦਾ ਲਾਹੌਰ ਜਾਣ ਦਾ ਪ੍ਰੋਗਰਾਮ ਹੈ ਭਾਈ ਨੇ ਲੈਣਾ ਉੱਥੋਂ ਉਹਨਾਂ ਦੇ ਦੋਸਤ ਜਿਹੜੇ ਨਾਲ ਮਹਿਮਾਨ ਆਏ ਨੇ ਉਹਨਾਂ ਨੇ ਲੈਣਾ ਟਰੈਕਟਰ 4x4 ਮੈਸੀ ਦਾ ਜਿਹੜਾ ਕਿ ਮਿਲ ਨਹੀਂ ਰਿਹਾ ਅਤੇ ਫਿਰ ਆਪ ਮੇਰੇ ਕੋਲ ਰੁਕੇ ਸਨ ਸਟੇਅ ਕੀਤਾ ਹੁਣ ਸੁਬਹਾ ਅਸੀਂ ਨਿਕਲਦੇ ਪਏ ਹਾਂ ਲਾਹੌਰ ਵਾਸਤੇ ਤੁਹਾਨੂੰ ਲੈ ਚੱਲਦੇ ਹਾਂ ਨਾਲ ਇਹਨੇ ਵਾਹੀ ਕਰਨੀ ਟਰੈਕਟਰ ਦੀ ਸੀਟ ਤੇ ਬੈਠਿਆ ਨਾਲੇ ਵਿਸਲ ਲਾਇਆ ਟਰੈਕਟਰ ਨੂੰ ਵਿਸਲ ਸੁਣੋ ਉਹ
काका है बदनी उदार जरा हौली सीटी का आंता हाइड्रालिक स्लो लिया दड़ा मार दे थले पता नहीं ये ड्राइवरी श्राइवरी एवं नहीं होंगी मैनू भी लोग ठोक देंगे थले कमेंटा च आपको चलाना नहीं आता है यह छोटिया छोटिया चीज़ा सीखनिया जरूरी होंगे चलाने नो ज़्यादा जरूरी होंगे है था मारिया उदार थले था मारिया था बाबा जी बुरे वाले पहुंचे हैं जनाब 10 बजे का टाइम ते उम्मीद है भी इंशाल्लाह अल्लाह रखे खैर रास्ता मोटरवे जाने का प्रोग्राम है वन वे नहीं जाना ते भाई मोटरवे के शौकीन ने तो इन्होंने मोटरवे वाल ले जाने मिलत ट्रैक्टर फ्राइडे अज वीडियो एक अद्धा दिन उपर थले भी हो सकती है ते बाकी देखते हैं फिर की रहा अज का शड्यूल कमालिए तो अगे चढ़ा मोटरवे से टापो टाप जाएगी गड्डी लो जी हाल की घड़ी असं लाहौरों फिलहाल चीजा अपनी बाईपास तो टर्न मारे और रीजन यह है कि रस्ते ट्रैक्टर सर 4x4 एक्सपोर्ट मॉडल लभते हैं 47.5 लाख रुपया डिमांड करते हैं कहते भी तैयार वास्ते 47 लाख हो जाएगा इस तो अलावा 4x4 कोई दूआ खड़ोता कोई नहीं एक्सपोर्ट मॉडल 3-4 चीज़ा वादू होंगे जी एक तो वह छत होंगी है जी कि मार्केट के लवो तो 70 to 75 हज़ार और 80 हज़ार तक लगती है दूसरा वो कपलर तो असैम्बली लगी होंगी है जी मार्केट चो तकरीबन 35 हज़ार रुपए तक लगती 30 to 35 हज़ार हाँ तो दूसरा भाई ये वो अपना फ्रंट के वेट लगे होंगे 160 kg मार्केट चो अगर वेट लो तो 350 रुपए फी किलो तक मिल जाता है कई बंद 500-400 रुपए किलो तक भी देंगे है तो सारे पैसे बना बनू के 2 लाख रुपया बनता है तो 2 लाख 20-25 हज़ार रुपए तक जो ऑन है सो मैं भाई उन्होंने फैसला किया मैं उन्होंने पहले दिन ही मशवरा दिता सी बड़ा जायज़ मशवरा सगा कि ट्रैक्टर बुक करवाने तरजीह दी जाए ऑन की बजाय यह पढ़िया लिखा तरीका है बुकिंग के जरिए ट्रैक्टर लगो एक महीने बाद ट्रैक्टर मिल जाएगा 4x4 की जी अपना नवे की बिक्री जी एडी तेज़ी नहीं है हाले भी 25 ट्रैक्टर या 15 या 20 ट्रैक्टर महीने के विकते हैं तो ट्रैक्टर तुम्हें मिल जाना वो सो हो सकता असं बुकिंग वाल जाइए साढ़े को अज का टाइम है कोई 2-4 घंटे अगर सूँ 4x4 ट्रैक्टर बंदा दिता है जैद आओ तो असं लवेंगे वरना फिर चल जावे हूँ मैं मौजूद है इस टाइम भाई वाहत को भाई वाहत फार्म से मौजूद कोई नहीं तो मेरिया पंजाब इंडस्ट्री वाली डिस्कं जी 20 डिस्क पिछले दिन बनवाई वो इतने फार्म से पहुँच गई तो मैं उन्होंने माड़ी एक नज़र मारनी है भाई वाहत कहते भी एक बार कोई चीज़ देखने वाली से उन्होंने वो मैं देखनी है वो देख के तो फिर इतों असं अपने वापस घर निकल जाएंगे
ਕਹਿ ਯਾਰ ਉਹਨੂੰ ਕਹ ਦੇ ਪੈਸੇ ਤਰਾ ਕੰਮ ਪਹਿਲੇ ਮੇਰੇ ਖਿਆਲ ਜੋ ਆਪਾਂ ਟਕਰੇ ਉਹ ਤੁਹਾਡੀ ਦਾੜੀ ਹੈ ਨਹੀਂ ਨਹੀਂ ਜੀ ਉਹਨੂੰ ਫਿਰ ਮੁੰਡੇ ਕੋਲ ਸੀ ਬਣੋ ਜੀ 18 19 ਦੀ ਗੱਲ ਹੈ ਇਹ ਅਜੀ ਉਹ ਲੇਜ਼ਰ ਤੇ ਅਸਲ ਵਿੱਚ ਮੈਂ ਮੁੜਿਆ ਸੀਗਾ ਦੇਖਣ ਵਾਸਤੇ ਆ ਡਿਸਕਾਂ ਜਿਹੜੀਆਂ ਪੰਜਾਬ ਇੰਡਸਟਰੀ ਤੋਂ ਕੱਲ੍ਹ ਪਹੁੰਚੀਆਂ ਅਤੇ ਹਲੇ ਚੱਲੀਆਂ ਛੁੱਟੀਆਂ ਕੋਈ ਨਹੀਂ ਹਲੇ ਮੇਰੇ ਖਿਆਲ ਲੱਥੀਆਂ ਹੀ ਹੈ 20 ਤਵੇ ਆ ਇਹਨਾਂ ਦੇ ਸੱਤ 50 16 ਦੇ ਪਿੱਛੇ ਟਾਇਰ ਪਿਆ ਹੈਵੀ ਡਿਊਟੀ ਰਿਮ ਤਕਰੀਬਨ 6.5-7 ਲੱਖ ਦੇ ਉੱਪਰ ਥੱਲੇ ਬਣ ਜਾਂਦੀਆਂ ਨਹੀਂ ਜੀ ਲੋਰੋ ਲੱਭਾ ਕੋਈ ਨਹੀਂ ਹੁਣ ਵਾਪਸ ਨਿਕਲਦੇ ਹਾਂ ਜੀ ਵਾਪਸੀ ਬੂਰੇ ਵਾਲੇ ਪਹੁੰਚੇ ਹਾਂ ਅਤੇ ਉੱਥੋਂ ਇੱਕ ਸਾਡੇ ਅੱਗੇ ਮਜ਼ਦੂਰ ਬੰਦਾ ਆ ਗਿਆ ਗੱਡੀ ਬਿਲਕੁਲ ਸਲੋਅ ਸੀ ਹਲਕੀ ਜਿਹੀ ਬ੍ਰੇਕ ਲੱਗੀ ਹੈ ਪਿੱਛੋਂ ਇੱਕ ਭਰਾ ਨੇ ਲਿਆ ਕੇ ਟਿਓਟਾ ਠੋਕੀ ਹੈ ਜਨਾਬ ਅਤੇ ਸਾਡਾ ਬੰਪਰ ਬਿਕ ਕਰ ਛੱਡਿਆ ਹੈ ਲੈਟ ਮੈਟ ਸਾਡੀ ਬਚ ਗਈ ਹੈ ਜਨਾਬ ਅਤੇ ਬੰਪਰ ਦੀ ਹਾਲਤ ਤੁਹਾਡੇ ਸਾਹਮਣੇ ਆ ਜਨਾਬ ਚੌਰੀ ਕੀ ਹਾਲ ਆ ਚੌਰੇ ਕੌਣ ਪਿੱਛੇ ਕਿਆ ਹਾਲ ਹੈ ਹੈਲੋ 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 ਅੱਛਾ ਲੋ ਜੀ ਭਾਈ ਵਿਕਾਸ ਨਾ ਜੂਸ ਬਣਾਈ ਫਿਰਦੇ ਆ ਐਪਲ ਮੈਂਗੋ ਮਿਕਸ ਕਰਕੇ ਹਾਂ ਅਸੀਂ ਘਰੇ ਨਹੀਂ ਨਾ ਗਏ ਅਸਲ ਵਿੱਚ ਰਾਬਤਾ ਨਹੀਂ ਹੋਣਾ ਸੀ ਭਾਈ ਵਿਕਾਸ ਨਾਲ ਨਿਕਲਣ ਆਈ ਤੇ ਅਸੀਂ ਚੁੱਪ ਕੀਤੇ ਸੀ ਰੌਲਾ ਇਹ ਬਣ ਗਿਆ ਵੀ ਸਾਡੀ ਆ ਗੱਡੀ ਅਤੇ ਟਿਓਟਾ ਨੇ ਠੋਕਤੀ ਜਿੱਦਾਂ ਤੁਹਾਨੂੰ ਦੱਸੀ ਅੱਗੇ ਤਫਸੀਲ ਸਾਰੀ ਅਤੇ ਉਹ ਤਾਂ ਕਰਕੇ ਫਿਰ ਇੱਥੇ ਰੁਲਦ ਗੁਲਦ ਹੋ ਗਿਆ ਕੰਮ ਵੀ ਬਈ ਇੱਥੇ ਆਹ ਉੱਥੇ ਲੈ ਚਲੋ ਮੈਨੂੰ ਅੱਗੇ ਲੈ ਚਲੋ ਇੱਥੇ ਲਾ ਦਿਓ ਚੌਂਕ 'ਚ ਮਾਡੇ ਦਾ ਟਾਈਮ ਦਿੱਤਾ ਬਈ ਹੁਣ ਖਾਣੇ ਦੀ ਸੁਣਾਓ ਅੱਛਾ ਚਲੋ ਬਹੁਤ ਸ਼ੁਕਰੀਆ ਭਾਈ ਓਕੇ ਭਾਈ ਓਕੇ ਸਰ ਬਹੁਤ ਸ਼ੁਕਰੀਆ ਫਰਕ ਭਾਈ ਠੀਕ ਹੈ ਸਰ ਬਹੁਤ ਸ਼ੁਕਰੀਆ ਇਨਸ਼ਾਅੱਲਾ ਜੀ ਫਿਰ ਮਿਲਾਂਗੇ ਜੀ ਇਨਸ਼ਾਅੱਲਾ ਬਹੁਤ ਸ਼ੁਕਰੀਆ ਹਾਂ ਜੀ ਹਾਸਲਪੁਰ ਚੌਂਕ ਦੇ ਵਿੱਚੋਂ ਤੁਸੀਂ ਮੁੜ ਜਾਣਾ ਸੱਜੇ ਪਾਸੇ ਬਹਾਵਲਪੁਰ ਤੇ ਟਾਪੋ ਟਾਪ ਪਾਈ ਜਾਣਾ ਤੁਸੀਂ 100 ਕਿਲੋਮੀਟਰ ਮੈਂ ਬੇਲੀਆਂ ਦਾ ਵਕਤ ਬਚਾਇਆ ਇਹਨਾਂ ਨੂੰ ਅੱਧਾ ਘੰਟਾ ਲੱਗਣਾ ਸੀ ਮੈਨੂੰ ਘਰ ਛੱਡਣ ਲਈ ਤੇ ਟਾਈਮ ਤਕਰੀਬਨ 2 ਵਜੇ ਤੋਂ ਉੱਤੇ ਹੋ ਚੱਲਾ ਬਜਾਏ ਇਸਦੇ ਕਿ ਧੱਕੇ ਖਾਂਦੇ ਵਿਚਾਰੇ ਮੈਨੂੰ ਛੱਡਦੇ ਪਹਿਲੇ ਪਰੇਸ਼ਾਨ ਹੁੰਦੇ ਇਹਨਾਂ ਦਾ ਸਫ਼ਰ ਜ਼ਿਆਦਾ ਹੈ ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਅੱਡੇ ਤੋਂ ਛੋੜੋ ਤਾਂ ਤੁਸੀਂ ਨਿਕਲੋ ਹਾਂਜੀ ਦੋਸਤੋ ਘਰ ਪਹੁੰਚ ਗਏ ਜੀ ਗਰਮੀ ਅੱਜ ਬਹੁਤ ਜ਼ਿਆਦਾ ਹੈ ਸਾਡੇ ਵੱਲ ਸ਼ਦੀਦ ਤੋਂ ਵੀ ਸ਼ਦੀਦ ਤਰ ਗਰਮੀ ਅਤੇ ਜੀ ਬੇਟਾ ਬਹੁਤ ਅੱਛਾ ਹੈ ਜੀ ਦੱਬ ਕੇ ਰੱਖੋ ਇੱਧਰੋਂ ਏਸੀ ਦਾ ਬਟਨ ਸਿੱਟਿਆ ਐਵੇਂ ਭੋਰਾ ਕੇ ਚੱਲਣ ਹੀ ਲੱਗਾ ਸੀ ਉੱਧਰੋਂ ਨਾਲ ਹੀ ਹੁਣ ਹੀ ਘਰਦਿਆਂ ਨੂੰ ਯਾਦ ਆ ਗਿਆ ਵੀ ਇੱਧਰੋਂ ਇਸਤਰੀ ਵੀ ਚਲਾਉਣੀ ਹੈ ਉਹਨਾਂ ਨੇ ਇਸਤਰੀ ਚਲਾ ਦਿੱਤੀ ਇੱਧਰੋਂ ਮੇਰੇ UPS ਨੇ ਚੀਕਾਂ ਪੈ ਗਈਆਂ ਏਸੀ ਬੰਦ ਕਰਕੇ ਤਾਂ ਹੁਣ ਏਸੀ ਦੇ ਸਾਹਮਣੇ ਉੱਦਾਂ ਬੈਠਾ ਇਸਤਰੀ ਬੰਦ ਹੋਊਗੀ ਤਾਂ ਚੱਲਣਾ ਹਾਂਜੀ ਬਾਬਾ ਜੀ ਆਖਰਕਾਰ ਬਿਜਲੀ ਦੇ ਉੱਤੇ ਫਿਰ ਸਿਸਟਮ ਚਲਾ ਲਿਆ ਬਹਰਹਾਲ ਨਾ ਜੀ ਅੱਜ ਦਾ ਦਿਨ ਗੁਜ਼ਰ ਗਿਆ ਜੈਸੇ ਤੈਸੇ ਅਤੇ ਔਨ ਦੇ ਹੱਕ 'ਚ ਮੈਂ ਸ਼ੁਰੂ ਤੋਂ ਹੀ ਨਹੀਂ ਹਾਂ ਮੈਂ ਕਈ ਵਾਰ ਦੋਸਤਾਂ ਨੂੰ ਕਿਹਾ ਵੀ ਐਗਰੀਕਲਚਰ ਦੀ ਕੋਈ ਵੀ ਯਾਨੀ ਟਰੈਕਟਰ ਔਜ਼ਾਰ ਕੋਈ ਵੀ ਜਾਂ ਮੋਟਰ ਕਾਰ ਵੀ ਲੈਂਦੇ ਆ ਨਾ ਤੁਸੀਂ
ਅਤੇ ਔਨ ਭਰਨ ਨੂੰ ਤਰਜੀਹ ਨਾ ਦਿਆ ਕਰੋ, ਬੁਕਿੰਗ ਨੂੰ ਤਰਜੀਹ ਦਿਆ ਕਰੋ। ਸੋ ਬਿਹਤਰ ਆ ਵੀ ਬੁਕਿੰਗ ਕਰਾਉਣੀ ਚਾਹੀਦੀ ਹੈ। ਅਤੇ ਭਾਈ ਉਹਨਾਂ ਨੂੰ ਮਸ਼ਵਰਾ ਦਿੱਤਾ ਜਾ ਕੇ ਬੁਕਿੰਗ ਕਰਾਓ 4x4 ਦੀ, ਆਪਣੇ ਇਲਾਕੇ ਦੀ ਡੀਲਰਸ਼ਿਪ ਤੋਂ ਕਰਾਓ, ਚੁੱਪ ਕਰਕੇ ਉੱਥੇ ਡਿਲੀਵਰੀ ਲਵੋ ਅਤੇ ਮੌਜਾਂ ਕਰੋ। ਭਾਈ ਅਸੀਂ USA ਜਾਣਾ ਸੀ ਭਾਈ ਨੇ ਵਾਪਸ, ਉਹ ਕਹਿੰਦੇ ਮੈਂ ਚਲਾ ਜਾਣਾ, ਅਤੇ ਫਿਰ ਉਹਨਾਂ ਦਾ ਸ਼ੌਂਕ ਸੀਗਾ ਵੀ ਚਲੋ ਲੈ ਲਵਾਂ ਅਤੇ ਲੈ ਕੇ ਕੋਈ 2-4 ਦਿਨ ਆਪ ਚਲਾਵਾਂ ਸ਼ੌਂਕ ਤੋਂ। ਅਤੇ ਜੇ ਬੁਕਿੰਗ ਕਰਾਉਂਦੇ ਤਾਂ ਉਹ ਸ਼ਾਇਦ ਮੁਮਕਿਨ ਨਾ ਹੋਵੇ। ਅਤੇ ਅੱਗੇ ਦੇਖੋ ਹੁਣ ਉਹਨਾਂ ਦੇ ਕਿਆ ਸਿਲਸਿਲਾ ਚੱਲਦਾ ਜੀ। ਥੈਂਕਸ ਫਾਰ ਵਾਚਿੰਗ ਜੀ, ਅੱਜ ਤੁਸੀਂ ਮੈਨੂੰ ਝੇਲਿਆ, ਬਰਦਾਸ਼ਤ ਕੀਤਾ ਜਨਾਬ, ਬਹੁਤ ਮਿਹਰਬਾਨੀ।